जेठ कोल जिवें तेनू खांदा सी भला हुंदा जे परीत बाई दी तां कोई होर फेर हुंदा की भला बिल्ली वांगू टुट गया सी चिकू जी दे पागी तेन नू वखाउंदा तेनू तारे वल्लीए सौ मर जांदी इक दारू वेख दारू दे नजारे वल्लीए पापी नहीं सरदा पापी नहीं सरदा जे ना पीवा ओसन माणी दा चेता तंग करदा नी पापी नहीं सरदा नहीं हटदा पापी नहीं सरदा तेरा दिल मंगदा मुकलावा नी तेरे नैन पाल दे गाणी नू तेन प्रीत वीर नाल व्याह के नी ले जू पिंड काल चराणी नू अज साग तेरे दी काका बुड़े नाल आया करन सलाह अल्लड़ सोल जवानी नू कोई रोग न बैठी ला ऐका सुंदर सोल जवानी नू कोई रोग न बैठी ला मेरा किधरे जी नी लगदा वे कोई जीजा लाज करा मदरू दी लाड बनती आप कटिया तू वैर पुराना नी मदरू दी लाड बनती कला पिंड काल चराणी नहीं वैरी हुंदा आशकां दा सारा संसार बल्लीए नी अग चरखे नू ला दे कूणियां वगा के परा मार बल्लीए नी अग चरखे नू ला दे गेड़ ना गली दे विच मार सोने आवे कत लैण दे कोई पूणी कल तक मेरा दिल दार सी ओ पापी आज वेख लो मगी में ओनू जन चढ़दा कल तक मेरा दिल दार सी ओ पापी आज वेख लो मगी में ओनू जन चढ़दा मेने मार के मरी नू ना तू मार वे रीता मूरे सी परीत गई हार वे कहिंदे दाके ना दा पिंड जिते फसी मेरी जिंद हाथ च गलास रह गया चुन्नी चाड़ के पटक देने लग गए हाथ च गलास रह गया सारे तुर गए जे कठे फेर लियाऊ कौन पठे तेरे तो बिना नहीं कर सकना ना ना भाभी ना ना भाभी ना तुडे नाल नहीं मैं जाना उत्थे वधदा समान पैंदा चकना सत श्री अकाल प्यारे दर्शको मैं दिलवाग सिंह हुंदल तो एक बार फिर प्रोग्राम गल्लां बातां लैके हाजिर हाँ गल्लां बातां करन असीं अज पहुँचे हैं जी बठिंडा तो बठिंडे का मशहूर पिंड मशहूर किना करके होया ये भी तुहानूं दसदे हाँ उन्हां दे गीत तुसीं अक्सर सुने आ दारू पी के उस कुड़ी का रहिंदा है ना रटदा पीणों नहीं हटदा ये बहुत अलग अलग कलाकारां दीआं आवाज़ां दे विच तुसीं सुणिआ इस गीत नूं खास करके इस तो अलावा एक खूबसूरत जहा गीत उन्हों का जितों उन्हों की शुरुआत हुई उन्होंने को मैं जाणिया आ गलबात शुरू करने तो पहला मझियाँ चार का रह गया रांझा ही रांझे नू चार गई ती दो रांझा बनती बनती बन सजदे की नार गई सो मेरा ख्याल है भी तुसीं अंदाजा ला लिया होगा मैं बैठा जी इस वेले पिंड काल झराणी तो साडे वड्डे भाई सिर मौर गीतकार प्रीत काल झराणी उन्होंने नाल भाई प्रीत जी साडे प्रोग्राम च बहुत बहुत स्वागत है तुहाडा धन्यवाद जी तुहाडा ਤੁਹਾਡੀ ਟੀਮ ਦਾ ਗੱਲਾਂ ਬਾਤਾਂ ਪ੍ਰੋਗਰਾਮ ਦਾ ਅਤੇ ਤੁਹਾਡੀ ਪੂਰੀ ਟੀਮ ਦਾ ਮੇਰੇ ਘਰ ਆਉਣ 'ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਅਸੀਂ ਵੀ ਖੁਸ਼ ਨਸੀਬ ਹਾਂ ਜੀ ਤੁਸੀਂ ਸਾਨੂੰ ਅੱਜ ਸਮਾਂ ਦਿੱਤਾ ਵਕਤ ਦਿੱਤਾ ਅਤੇ ਹੋਰ ਪਰਿਵਾਰ ਬਾਰੇ ਸੁਣਾਓ ਪਹਿਲਾਂ ਸਿਹਤਾਂ ਸੁਣਾਓ ਹਾਂਜੀ ਬਹੁਤ ਵਧੀਆ ਗੁਰੂ ਦੀ ਕਿਰਪਾ ਜੀ ਜੀ ਪਰਿਵਾਰ ਬਹੁਤ ਅੱਛਾ ਹੈ ਪਰਿਵਾਰ ਦਾ ਸਹਿਯੋਗ ਮੈਂ ਮੇਰੀ ਧਰਮ ਪਤਨੀ ਜੀ ਦੋ ਬੇਟੇ ਦੋ ਨੂੰਹਾਂ ਠੀਕ ਹੈ ਜੀ ਪੋਤਾ ਅਤੇ ਪੋਤੀ ਸ਼ੁਕਰ ਪੂਰਾ ਭਰਿਆ ਪਰਿਵਾਰ ਅਤੇ ਨਾਲ ਮੇਰੇ ਭਾਈਆਂ ਦੇ ਪਰਿਵਾਰ ਅਸੀਂ ਜੁਆਇੰਟ ਫੈਮਿਲੀ ਤਰ੍ਹਾਂ ਹੀ ਰਹਿੰਦੇ ਹਾਂ ਜੀ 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 ਬਹੁਤ ਵਧੀਆ ਗੱਲ ਹੈ ਪੂਰਾ ਪਰਿਵਾਰ ਹੈ ਜੀ ਅੱਜ ਦੇ ਜ਼ਮਾਨੇ ਜੁਆਇੰਟ ਫੈਮਿਲੀ ਇਕੱਠ ਵਿੱਚ ਸਿਆਣੇ ਕਹਿੰਦੇ ਬਰਕਤ ਹੁੰਦੀ ਆ ਅਤੇ ਪਰਮਾਤਮਾ ਇਸੇ ਤਰ੍ਹਾਂ ਤੁਹਾਡੇ 'ਤੇ ਬਰਕਤ ਤੋਂ ਬਣਾਈ ਰੱਖੇ ਆਪਾਂ ਗੱਲ ਕਰ ਰਹੇ ਸੀ ਜਦੋਂ ਆਹੂਜਾ ਸਾਹਿਬ ਨੇ ਤੁਹਾਡਾ ਗੀਤ ਰਿਕਾਰਡ ਕੀਤਾ ਹਾਂਜੀ
ਮੱਝੀਆਂ ਚਾਰ ਦਾ ਰਹਿ ਗਿਆ ਰਾਂਝਾ। ਪਰਮਿੰਦਰ ਸੰਧੂ ਜੀ ਦੀ ਆਵਾਜ਼ ਦੇ ਵਿੱਚ ਉਸ ਵੇਲੇ ਉਹ ਕੈਸਟ ਸੁਪਰ ਡੁਪਰ ਰਹੀ, ਅੱਜ ਵੀ ਉਹਨਾਂ ਗੀਤਾਂ ਨੂੰ ਮਾਣਿਆ ਜਾਂਦਾ ਪੰਜਾਬੀਆਂ ਵੱਲੋਂ। ਹੁਜਾ ਸਾਹਿਬ ਨੇ ਬਾਅਦ ਦੇ ਵਿੱਚ ਨਹੀਂ ਕਦੀ ਤੁਹਾਡੇ ਨਾਲ ਸੰਪਰਕ ਕੀਤਾ ਜਾਂ ਤੁਸੀਂ ਉਹਨਾਂ ਨਾਲ ਕੀਤਾ ਹੋਵੇ ਵੀ ਹੋਰ ਗੀਤ ਰਿਕਾਰਡ ਕਰੋ, ਕਿਉਂਕਿ ਉਹਨਾਂ ਦੀ ਜਿਹੜੀ ਚੋਣ ਆ ਗੀਤਾਂ ਦੀ ਉਹ ਬੜੀ ਵੱਡੀ ਹੁੰਦੀ ਸੀ, ਬੜਾ ਉਹ ਚੁਣ ਕੇ ਨਾਪ ਕੇ ਤੋਲ ਕੇ ਗੀਤ ਨੂੰ ਰਿਕਾਰਡ ਕਰਦੇ ਹੁੰਦੇ ਸੀਗੇ। ਵਧੀਆ ਸਵਾਲ ਹੈ ਜੀ ਤੁਹਾਡਾ ਦਿਲਬਾਗ ਜੀ। ਜੀ ਗੱਲ ਇਸ ਤਰ੍ਹਾਂ ਜੀ, ਪਹਿਲ ਸ਼ੁਰੂਆਤ ਜਦੋਂ ਹੋਈ ਜੀ ਤਾਂ ਊਜਾ ਸਾਹਿਬ ਨਾਲ ਹੋਈ, ਠੀਕ ਹੈ ਜੀ। ਫਿਰ ਕੁਛ ਵਧੀਆ ਵੀ ਸੀ ਅਤੇ ਵੈਸੇ ਬਦਕਿਸਮਤੀ ਮੈਂ ਜ਼ਿਆਦਾ ਫਿਰ ਬਠਿੰਡਾ ਦੇ ਗਾਇਕਾਂ ਅਤੇ ਕੰਪਨੀਆਂ ਨਾਲ ਜੁੜ ਗਿਆ, ਠੀਕ ਹੈ ਜੀ। ਮੈਨੂੰ ਕੋਈ ਜ਼ਰੂਰਤ ਐਂ ਨਹੀਂ ਪਈ ਮੈਂ ਕਦੇ ਦਿੱਲੀ ਜਾ ਕੇ ਊਜਾ ਸਾਹਿਬ ਨਾਲ ਮਿਲਾਂ ਜਾਂ ਉਹਨਾਂ ਨਾਲ ਕੋਈ ਹੋਰ ਗੀਤਾਂ ਦੀ ਸਾਂਝ ਪਾਵਾਂ, ਠੀਕ ਠੀਕ ਠੀਕ। ਬਸ ਫਿਰ ਮੈਂ ਇੱਥੇ ਖੂਹ ਦੇ ਡੱਡੂ ਵਾਂਗੂ ਕਹਿੰਦੇ ਬਠਿੰਡੇ ਦਾ ਹੀ ਹੋ ਕੇ ਰਹਿ ਗਿਆ ਜੀ। ਨਹੀਂ ਬਠਿੰਡੇ ਦਾ ਨਹੀਂ ਅਸੀਂ ਕਹਿ ਸਕਦੇ ਜੀ, ਤੁਸੀਂ ਤਾਂ ਦੁਨੀਆ ਭਰ 'ਚ ਜਾਣੇ ਜਾਂਦੇ ਹੋ, ਚਾਹੇ ਤੁਸੀਂ ਆਪਣੇ ਆਪ ਨੂੰ ਸਮਝਦੇ ਮੈਂ ਬਠਿੰਡੇ ਤੱਕ ਹੀ ਸੀਮਤ ਰਹਿ ਗਿਆ, ਪਰ ਪੰਜਾਬੀ ਤੁਹਾਨੂੰ ਮਾਣਾ ਮੂੰਹ ਪਿਆਰ ਦਿੰਦੇ, ਤੁਹਾਡੇ ਗੀਤਾਂ ਨੂੰ ਬੜਾ ਮਾਣਿਆ ਅਤੇ ਗੀਤ ਤੁਹਾਡੇ ਹੁੰਦੇ ਵੀ ਉਹਨਾਂ ਦੇ ਆਲੇ ਦੁਆਲੇ ਘੁੰਮਦੇ ਆ, ਸਾਡੇ ਪੰਜਾਬੀਆਂ ਦੇ, ਸਾਡੀਆਂ ਕਦਰਾਂ ਕੀਮਤਾਂ ਦੇ, ਸਾਡੇ ਸਮਾਜਿਕ ਤਾਣੇ ਬਾਣੇ ਦੇ। ਇਹ ਆਈਡੀਆ ਫਿਰ ਤੁਹਾਨੂੰ ਆਲੇ ਦੁਆਲੇ ਲੱਭਦੇ ਆ? ਹਾਂਜੀ, ਖਾਸ ਕਰਕੇ ਦੁਗਾਣਿਆਂ ਦੀ ਗੱਲ ਕਰਦਾ ਦਿਲਬਾਗ ਜੀ। ਹਾਲਾਂਕਿ ਮੈਂ ਲਿਖਦਾ ਸੋਲੋ ਗੀਤ ਵੀ ਹਾਂ, ਸੋਲੋ ਕਾਫੀ ਹਿੱਟ ਵੀ ਬਹੁਤ ਹੋਏ ਗੀਤ ਜੀ, ਪਰ ਮੈਨੂੰ ਜੋ ਮਨ ਦੀ ਪੂਰਤੀ ਹੈ ਦਿਲਬਾਗ ਜੀ, ਮੈਨੂੰ ਮਨ ਦੀ ਪੂਰਤੀ ਦੁਗਾਣੇ ਲਿਖ ਕੇ ਹੀ ਆਉਂਦੀ ਹੈ। ਵਾਹ ਜੀ ਵਾਹ। ਜਿਹਦੇ 'ਚ ਸਾਹਮਣੋ ਸਾਹਮਣੇ ਸਾਰੀ ਗੱਲਬਾਤ ਰਾਹੀਂ ਪੂਰਾ ਸੱਭਿਆਚਾਰਕ ਗੱਲ ਹੋਵੇ, ਪੂਰੀ ਪਰਿਵਾਰਕ ਗੱਲ ਹੋਵੇ ਜੀ, ਜੋ ਸਾਡੇ ਵਰਤਾਰੇ ਚੱਲ ਰਹੇ ਆ ਪਿੰਡਾਂ ਦੇ ਜੀ, ਉਹ ਗੱਲਾਂ ਹੋਣ, ਮੈਨੂੰ ਉਹ ਲਿਖਣ 'ਚ ਬਹੁਤ ਖੁਸ਼ੀ ਮਹਿਸੂਸ। ਵੈਸੇ ਤਾਂ ਬਹੁਤ ਸਾਰੇ ਗੀਤ ਆ ਤੁਹਾਡੇ ਜਿਹੜੇ ਦੁਗਾਣੇ, ਖਾਸ ਕਰਕੇ ਬੜੇ ਪਰਿਵਾਰਕ ਆ, ਜੋਰ ਭਾਬੀਆਂ ਦੇ ਤੁਸੀਂ ਬੜੇ ਵਧੀਆ ਵਧੀਆ ਗੀਤ ਲਿਖੇ। ਮੈਂ ਜਿਵੇਂ ਜ਼ਿਕਰ ਕੀਤਾ ਪੀਣੋ ਨਹੀਂ ਹਟਦਾ, ਇੱਕ ਸੈਡ ਮੂਡ ਦਾ ਗੀਤ, ਉਦਾਸ ਲਹਿਜੇ ਦਾ ਗੀਤ ਦਿਓਰ ਭਰਜਾਈ ਦਾ, ਉਹ ਤੁਹਾਡਾ ਮੇਰਾ ਖਿਆਲ ਪਹਿਲਾ ਬਣਦਾ। ਉਸ ਤੋਂ ਇਲਾਵਾ ਕੁਲਵਿੰਦਰ ਕੰਵਲ ਜੀ, ਸਪਨਾ ਕੰਵਲ ਜੀ ਦਾ ਗੀਤ, ਉਹ ਬੜਾ ਵਧੀਆ ਸੀ, ਬੜਾ ਮਾਣਿਆ ਲੋਕਾਂ ਨੇ ਪੰਜਾਬੀ ਨਾ ਭਾਬੀ ਨਾ, ਉਹ ਵੀ ਇੱਕ ਬੜੀ ਵਿਲੱਖਣ ਆਈਡੀਆ ਸੀ ਤੁਹਾਡਾ, ਉਹ ਜਿਹੜਾ ਰਚਿਆ ਤੁਸੀਂ, ਅਤੇ ਉਹ ਵੀ ਕੋਈ ਗੱਲਬਾਤ ਵਾਪਰੀ ਸੀ ਜਿਵੇਂ ਆਲੇ ਦੁਆਲੇ ਜਾਂ ਕਿਵੇਂ? ਹਾਂ ਦਿਲਬਾਗ ਜੀ, ਇਸ ਤਰ੍ਹਾਂ ਜੋ ਹੁਣ ਦਾ ਜ਼ਮਾਨਾ ਹੈ, ਹੁਣ ਤਾਂ ਇਕੱਲੇ ਇਕੱਲੇ ਬੱਚੇ, ਇਕੱਲਾ ਇਕੱਲਾ ਭੈਣ ਭਰਾ ਹੈ ਜੀ, ਜੋ ਜ਼ਮਾਨਾ ਸੀ ਮਾਣਿਆ ਆਪਣੇ ਸਮੇਂ 'ਚ ਜੀ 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 ਜੀ, ਉਦੋਂ ਦਿਓਰ ਭਰਜਾਈਆਂ, ਜੇਠ ਭਰਜਾਈਆਂ, ਪੰਜ ਪੰਜ ਚਾਰ ਚਾਰ ਭਾਈ ਹੁੰਦੇ, ਪੂਰਾ ਭਰਿਆ ਪਰਿਵਾਰ ਹੁੰਦਾ ਬਿਲਕੁਲ। ਉਹਦੇ 'ਚ ਆਮ ਹੀ ਸਾਡੀਆਂ ਭਰਜਾਈਆਂ ਸਾਨੂੰ ਆਪਦੇ ਭਰਾਵਾਂ ਦੇ ਵਿਆਹ 'ਤੇ ਲੈ ਜਾਂਦੀਆਂ ਸੀ, ਠੀਕ ਆ। ਪਰ ਉਦੋਂ ਮੇਰੇ ਦਿਮਾਗ 'ਚ ਇੱਕ ਗੱਲ ਆਈ ਵੀ ਭਰਾ ਦੇ ਵਿਆਹ 'ਤੇ ਲੈ ਜਾਂਦੇ ਆ ਜੀ, ਉੱਥੇ ਜਾ ਕੇ ਜਿਹੜਾ ਭਰਾ ਤਾਂ ਹੁੰਦਾ ਉੱਥੋਂ ਦਾ ਪਰਾਹੁਣਾ ਹੁੰਦਾ ਜੀ ਜੀ ਬਿਲਕੁਲ, ਉਹ ਆਪਦੀ ਟੌਰ 'ਚ ਹੁੰਦਾ ਜੀ, ਜਿਹੜੀ ਉਹਦੀ ਭਰਜਾਈ ਉੱਥੋਂ ਦੀ ਬੇਟੀ ਹੁੰਦੀ ਹੈ ਜੀ, ਅਤੇ ਉਹ ਆਪਣੇ ਜਾ ਕੇ ਪਰਿਵਾਰ ਦੇ ਕੰਮਾਂ 'ਚ ਰੁੱਝ ਜਾਂਦੀ ਹੈ ਜੀ ਜੀ ਜੀ। ਜੇ ਬੈਗ ਚੱਕ ਕੇ ਲਿਆਉਣਾ, ਲਿਆਈ ਛੋਟੇ, ਉਹ ਬੈਗ ਚੱਕ ਲਿਆ, ਠੀਕ ਆ, ਆ ਜੇ ਬੱਚਾ ਰੌਲਾ ਪਾਉਂਦਾ, ਆਹ ਲੈ ਜਾ ਚੱਕ ਕੇ ਬਾਹਰ ਲੈ ਜਾ, ਠੀਕ ਹੈ, ਉਹ ਕੰਮ ਲੱਗਿਆ ਰਹਿੰਦਾ, ਠੀਕ ਠੀਕ ਹੈ। ਪਹਿਲਾਂ ਵੀ ਇੱਕ ਵਾਰੀ ਉਹਨੂੰ ਵਿਆਹ ਲੈ ਗਈ, ਜੇ ਨਹੀਂ ਦੁਬਾਰਾ ਉਹਨੂੰ ਫੇਰ ਲਿਜਾਣਾ ਚਾਹੁੰਦੀ ਹੈ, ਅੱਛਾ, ਤਾਂ ਉਹਦੀ ਨੋਕ ਚੌਂਕ ਦਿਓਰ ਭਰਜਾਈ ਦੀ ਫਿਰ ਮੈਂ ਉਸ ਗੀਤ 'ਚ ਪੂਰੀ ਕਰੀ ਜੀ। ਵਾਹ ਜੀ ਵਾਹ, ਪੂਰੇ ਸੱਭਿਆਚਾਰ ਦੇ ਅਤੇ ਸਾਡੇ ਪਰਿਵਾਰਕ ਇੱਕਤਾਂ ਦੇ ਵਿਚਾਲੇ ਦਾਇਰੇ ਦਾਇਰੇ 'ਚ ਰਹਿ ਕੇ ਦਿਓਰ ਭਰਜਾਈ ਦਾ ਠੀਕ ਹੋ ਜੀ। ਜਿਵੇਂ ਆਪਾਂ ਗੱਲ ਕਰ ਰਹੇ ਸੀ, ਮੈਂ ਤੁਹਾਡੀਆਂ ਪਹਿਲੀਆਂ ਮੁਲਾਕਾਤਾਂ 'ਚ ਸੁਣਿਆ ਸਦੀਕ ਸਾਹਿਬ ਦੇ ਕੋਲ ਤੁਸੀਂ ਗਏ ਪਹਿਲੀ ਵਾਰੀ, ਹਾਂਜੀ, ਗੀਤ ਦਿਖਾਏ ਚਾਰ ਪੰਜ, ਹੈ ਨਾ, ਉਹ ਕਹਿੰਦੇ ਵੀ ਅਜੇ ਮੇਰੇ ਗਾਉਣ ਵਾਲੇ ਨੀਗੇ, ਅਜੇ ਤੁਸੀਂ ਲਿਖੋ ਅਤੇ ਫਿਰ ਜਦੋਂ ਹੋਏ ਮੈਂ ਆਪੇ ਗਾ ਦੂੰ। ਦੂਜੀ ਵਾਰੀ ਸਦੀਕ ਸਾਹਿਬ ਨਾਲ ਰਾਬਤਾ ਕਦੋਂ ਬਣਿਆ? ਇਹ ਵੀ ਵਧੀਆ ਗੱਲ ਹੋਈ ਦਿਲਬਾਗ ਜੀ, ਹਾਂਜੀ, ਵੀ ਉਹਨਾਂ ਨੇ ਜੇ ਉਹ ਸਮੇਂ ਵੀ ਮੇਰੇ ਗੀਤ ਉਹ ਰੱਖ ਲੈਂਦੇ, ਸ਼ਾਇਦ ਮੈਂ ਉਦੋਂ ਅੱਗੇ ਵਧੀਆ ਗੀਤ ਨਾਲ ਲਿਖ ਸਕਦਾ। ਅੱਛਾ ਜੀ, ਜੋ ਮੇਰੀ ਨਜ਼ਰ 'ਚ ਬਿਲਕੁਲ ਬਿਲਕੁਲ ਬਿਲਕੁਲ, ਹਾਂ, ਉਹਨਾਂ ਦੀ ਥੋੜ੍ਹੀ ਠੋਕਰ ਮਾਰਨੇ ਜਾਂ ਮੈਨੂੰ ਜਗਾਉਣੇ, ਤਾਂ ਉਸ ਤੋਂ ਬਾਅਦ ਮੈਂ ਸੋਚ ਕੇ ਰੱਖਿਆ ਵੀ ਮੈਂ ਲਿਖਾਂ ਤਾਂ ਸਦੀਕ ਸਾਹਿਬ ਦੇ ਲਹਿਜੇ ਦੇ ਗੀਤ ਲਿਖਾਂ, ਵਾਹ ਜੀ ਵਾਹ, ਉਹਨਾਂ ਦੇ ਪੱਧਰ ਦਾ ਲਿਖਾਂ। ਅੱਗੇ ਦੀ ਅੱਗੇ ਬਣਦੀ ਗਈ ਗੱਲ, ਕਰਦੇ ਕਰਦੇ ਵੀ ਖੇਤਾਂ ਬੰਨਿਆਂ 'ਚ ਬੈਠਦੇ, ਤਾਂ ਉੱਥੇ ਇੱਕ ਸਾਡਾ ਦੋਸਤ ਸੀ ਜੀ, ਉਹ ਵੈਸੇ ਮੇਰਾ ਹਮਉਮਰ ਸੀ, ਉਹ ਕੁਛ ਕਾਰਨਾਂ ਕਰਕੇ ਵਿਆਹ ਤੋਂ ਵਾਂਝਾ ਰਹਿ ਗਿਆ ਸੀ, ਛੜਾ ਰਹਿ ਗਿਆ ਸੀ ਆਮ ਸ਼ਬਦਾਂ 'ਚ। ਅੱਛਾ ਜੀ। ਪਹਿਲਾਂ ਤਾਂ ਉਹ ਸਾਡੀ ਖੇਤੀ ਤੋਂ ਦੂਰ ਸੀ ਜੀ, ਉਹਨਾਂ ਦਾ ਖੇਤ, ਪਰ ਉਹਨਾਂ ਭਰਾਵਾਂ ਦੇ ਬਣ ਦੇ ਮੁਤਾਬਕ ਉਹ ਸਾਡੇ ਖੇਤ ਦੇ ਨਾਲ ਸਾਂਝੀ ਵੱਟ ਹੋ ਗਈ ਜੀ। ਅਸੀਂ ਉਹਨੂੰ ਸ਼ਰਾਰਤ ਦੇ ਮੋੜ 'ਚ ਖੇਤਾਂ 'ਚ ਜ਼ਿਆਦਾ ਰਹਿੰਦੇ ਸੀ ਜੀ, ਅਤੇ ਇਕੱਠੇ ਹੋਏ ਉਹਨੂੰ ਕਹਿੰਦੇ ਹੁੰਦੇ ਯਾਰ ਬਹੁਤ ਗਲਤ ਹੋ ਗਿਆ, ਤੇਰਾ ਛੜੇ ਦਾ ਗੁਆਂਢ ਹੋ ਗਿਆ, ਅਤੇ ਸਾਨੂੰ ਬਹੁਤ ਮੁਸ਼ਕਲ ਆਈ ਉਹਦੇ ਨਾਲ ਹੁੰਦੀ ਹੈ। ਹਾਲਾਂਕਿ ਬਹੁਤ ਅੱਛੇ ਸੁਭਾਅ ਦਾ ਮੁੰਡਾ ਸੀ ਉਹ, ਪਰ ਅਸੀਂ ਉਹਨੂੰ ਹੱਸਣ ਦੇ ਮੋੜ 'ਚ ਉਹਨੂੰ ਕਹਿੰਦੇ ਚੱਲ ਯਾਰ ਚੰਗਾ ਮਾੜਾ ਤੇਰਾ, ਕਿਤੋਂ ਵਿਆਹ ਕਰ ਗਏ ਤੇਰਾ, ਅੱਛਾ ਚੱਲ ਬਰਾਬਰ ਦਾ ਹੋ ਜਾਏ, ਉਹ ਮੇਰੇ ਦਿਮਾਗ 'ਚ ਇੱਕ ਆਈਡੀਆ ਬਣ ਗਿਆ ਜੀ ਦਿਮਾਗ ਜੀ। ਅੱਛਾ, ਮੈਂ ਖੇਤ ਦਾ ਗੁਆਂਢ ਤਾਂ ਛੱਡਿਆ, ਮੈਂ ਉਹਨੂੰ ਘਰ ਦਾ ਗੁਆਂਢ ਲਿਆ। ਅੱਛਾ, ਆਮ ਹੀ ਜਿਸ ਤਰ੍ਹਾਂ ਸਰੀਕ ਸਾਹਿਬ ਨੇ ਪਹਿਲਾਂ ਵੀ
छड़े गुआढ़ियों के गीत गाए, पर मैं एक नवे थान तो चक्की गल घर वाले ने जिक्र कर दी है भी छड़ा गुआढ़ी तंग करता है। उन्हें कहा तेन आख दी मैं नित चन मकना औखा छड़े के गुआढ़ होया कटना, जो हों घरे तू घरे बह तो वह सांझी कंध उत्ते चढ़ के जे तू ढोलना वे आपने बोलना मैं कुट दू छड़े फड़ के। पर वो बड़ा समझदार बंदा सी, वह ना तो छड़े ना बिगाड़नी चाहता सी ना घरवाली ना बिगाड़ना चाहता सी। उन्हें बड़े ढंग ने जवाब दिता, आप भजे हाँ तो भज जाइए बाहर नहीं, लंडे चिड़े का कोई दस गए बिगाड़ लो ना पूरे आँदे आप लड़ के दल वट लै न्योके दिन कट लै निभलीए अंदर वड़ के अंदर वड़ के। वाह जो ये गीत मैनू लग्या भी मेरा गीत सदीक साहब के पद्धर है जी, कुछ होर गीत पीनो नहीं हटदा जी, जा एक दौर बहरों ढाने मुंडिया ढाने चो एक प्रोग्राम बना के आ गया भी जाके मैं रिश्ता मंगा का एक नवा लहजा अपनावा। ठीक है, तो उन्हें आख्या भाभी वैसे तो मैंने कोई साख रिश्ते की लड़ नहीं सी, पर मुंडे सारे आखी जाते थे भाभियों ने सानू साख कराते। अच्छा, तो मैं भी उन्होंने कहता कि मेरी भाभी ने भी यार मैंने साख कराता। ठीक है, वो एक गीत के रूप में लिखा थी, भाभी अज मुंडे हानी बैठे सी बन्ने ढाणी अपने अपने रिश्तों की दसते जोड़ कहानी। मैं पंगा लै बैठा नहीं, भाभी मैनू साख कराउंदी मैं भी कह बैठा नहीं। ठीक है, तो वह सवाल जवाब च वह भजाई कहें वाह वाह की जुगत बनाई समझे कमली भरजाई, थुकी तू बड़े पकाना भाले मैथों कड़माई, गुंदने सब गुंदे वे जुगताना रिश्ते द्वारा ऐसा नहीं होंगे। इस तरह जो मैं कुछ गीत लिखे तो मैं तीन गीत लैके साढ़े पिंड तो 10 किलोमीटर पासे पिंड चक रोदू सिंह वाला है जी, उस पिंड उन्हों का भरा अखाड़ा प्रोग्राम आया हुआ सी। ठीक है, उत्थे फिर विचित्र माना जी उन्होंने नाल वंजोते सी। अच्छा जी, मैं इतों एक मित्र नूं लैके ते मैं उत्थे स्टेज प्रोग्राम दे चलिया गया जी, सदीक साहब उदों मेकअप वगैरह कर रहे स्टेज ते कले साजी सी जी, तो मैं विचित्र रमाणा जी नूं इह गीत फड़ाए। अच्छा, चलो मैं सामने दर्शकां सी जी, तो उस तो बाद जो सदीक साहब स्टेज चढ़े उन्होंने गीत पढ़ाए। हाँ जी, उन्हें गीत पहला सरसरी निगाह मारी। अच्छा, फिर यकदम कुछ उन्होंने चंगा लगे। वाह, तो रणजीत कौर ने उन्हें दस गीत वधिया, मैं सामने उन्होंने वेख रहा थी। ठीक है, उस तो बाद उन्होंने स्टेज पर अनाउंस किया भी थोड़े इस एरिए बठिंडा एरिए मैं भुख्यावाली वाले जी के पक्के शर्मीले जी के होर बड़े गीत गाए न, पर अज एक नवा मुंडा गीत मैं देख गया जो बहुत अच्छा गीत है जी। तो उस तो बाद जो उन्होंने राबता होंगे कुछ मेरा प्रिया कंपनियां राबता होने जी, फिर मैं उन्होंने जिक्र प्रिया कंपनी को कर इस तरह मेरा गीत गाँवे है। अच्छा, तो प्रिया कंपनी ने मेरे थ्रू उन्होंने कैसट पूरी कैसट रिकॉर्ड की जिदा टाइटल भी मेरे गीत का कुट दू छड़े फड़ के। हाँ जी, इस तरह उन्होंने फिर राबता बन दिया गया, अगे होर कैसटा च भी उन्होंने गीत आए काफ़ी गीत आए। दर्शको मेरे नाल ने सरमौर गीतकार प्रीत काल झराणी जी प्रोग्राम के छोटे जे वक्फे तो बाद फिर हाजिर होने। वक्फे तो बाद एक बार फिर थोड़ा स्वागत है दर्शको गल्लां मतां प्रोग्राम के मेरे नाल ने सरमौर गीतकार प्रीत काल झराणी जी। भाई प्रीत जी, कुल किन्ने गीत रिकॉर्ड होए अज तक, है गिनती कोई? गिनती देखो जी कुछ तो मोटा मोटा हिसाब से जी 250 गीत मैनू याद है मार्केट चाहिए। अच्छा, कुछ 5-10 जा चेते भी नहीं रेंदे, कुछ नवे आर्टिस्टा ने गए जा इस लाइन चो गीत गायक पासे चले गए जी, उन्हां दे शायद मेरे दिमाग च ना हुण कोई निगाह च, हुण 250 गीत मैनू याद है भी जो मेरा मार्केट च चल रहा है। ठीक है जी, एक गीत तुहाडा बड़ा वधिया सी, ओह भी ओहदे च हासा ठट्ठा भी सीगा और साडे समाज नूं इक सेध भी इक संदेश भी सीगा, सदीक साहब का डौली गलेरिया जी का साधा वाला गीत सी। हाँ जी, वो कभी वापरिया उदा चांस कभी बाबे को गए हो जो तमाशा वेख्या हो भी ये की अंधविश्वास के फसे लोग कोई? हाँ जी दिलवाग जी, ये अपने पिंड आम ही वेखते हैं कि नकली बाबे आके पिंड च बैठ जाते हैं धूनिया रमा के जी, या किस तरह नवे अडंबर करते हैं जी जी जी, वह लोगों को मगर ला लेंगे, वो लोगों को कहते भी जिस दिन मैं बोलिया तो लोगों को उतार दूंगा। ठीक है, वह कुदरती उन्होंने चेलिया राही तो पिंड च कट्ठ भी बहुत हो जाता है। हाँ जी, तो इस रूपरेखा लैके मैं वो गीत लिखा सी। ठीक ठीक, ये खास तजर्बा कराया भी जो साध लोग साधु नकली साधु होंगे ये कुछ आपकी बोली भी बखरी पेश करते, फिर मैं वो गीत च अद्धी हिंदी अद्धी पंजाबी बुलवाई सी मिक्स की थी। हाँ जी ठीक है जी, तो वह पहला वैसे गल तो एक लड़की नाल राबता बनाता भी लड़की उन्हें सवाल कर दी है तो
साधु महात्मा जी जवाब देते ठीक है। वो इस तरह का होया थी जी, बाकी तुसी जो गीता रहे सुने जी। नहीं बहुत बढ़िया, वो भी मजाइया गीत भी है और संदेश भी देता है। संदेश भी है जी। ते रमला साहब ने तोड़ा एक गीत गाया शायद मेरा ख्याल। हां जी रमला साहब जी जावे बह जी जा। ते कदी मोड़ नहीं बनया सबब उन्हां नाल भी बड़े गाए थे। रमला साहब दलवाग जी बहुत अच्छे संबंध रहे जी, पर सा गीत का इको ही गीत का संबंध बन सकया कुदरती पता नहीं क्यों। अच्छा, अगे पिछे होंगी रही ठीक है साड़ी, बस एकजुटता बनी नहीं किसी होर गीत इको ही गीत ना, बस वह भी इस दुनिया चो चले गए, पर मैं माण हासिल है कि रमला साहब ने ही मेरा गीत गाया। वाह जी वाह, बहुत वही गल। होर कि कलाकार आप थोड़े जिक्र कर दौ दर्शकों के नाल, जो सरमौर गायक जिन्होंने ते गीत आवाजा दतिया। देखो सारे तो वही गल है महम सिंह रणजीत कौर जी, बिल्कुल ਉਹਨਾਂ ਨਾਲ ਬੀਬਾ ਸੁਖਜੀਤ ਕੌਰ ਜੀ ਅਤੇ ਡਬਲਿਊ ਗਲੇਰੀਆ ਜੀ, ਬਿਲਕੁਲ। ਉਸ ਤੋਂ ਬਾਅਦ ਜੋ ਅੱਜ ਤੱਕ ਬਹੁਤ ਜ਼ਿਆਦਾ ਅਤੇ ਉਹਨਾਂ ਦੀ ਗਾਇਕੀ ਲੈਣ ਦੇ ਅਤੇ ਮੇਰੀ ਗੀਤਕਾਰੀ ਦੇ ਸਾਰਿਆਂ ਤੋਂ ਜ਼ਿਆਦਾ ਗੀਤ ਕੁਲਵਿੰਦਰ ਕਮਲ ਅਤੇ ਸਪਨਾ ਕਮਲ ਜੀ ਨੇ ਗਾਏ। ਬਿਲਕੁਲ, ਲਿਸਟ ਲੰਬੀ। ਹਾਂਜੀ ਲਿਸਟ ਸਾਡੀ ਅੱਜ ਵੀ ਜਾਰੀ ਹੈ ਜੀ ਜੀ ਜੀ, ਹਜੇ ਅੱਗੇ ਪਤਾ ਨਹੀਂ ਕਿੰਨੇ ਕਹੋਗੇ। ਹੱਥ 'ਚ ਗਲਾਸ ਰਹਿ ਗਿਆ ਵਗੈਰਾ, ਬਹੁਤ ਮੇਰੇ ਵੀ ਦਿਮਾਗ 'ਚ ਨਹੀਂ, ਗੀਤ ਬਹੁਤ ਆ, ਬੜੇ ਖੂਬਸੂਰਤ ਗੀਤ ਆ ਉਹ। ਅਤੇ ਉਸ ਤੋਂ ਬਾਅਦ ਉੱਥੋਂ ਦੇ ਫਰੀਦਕੋਟ ਦੇ ਗਾਇਕ ਮਨਜੀਤ ਸੰਧੂ ਜੀ, ਸੁਖਣ ਵਾਲੀਆ, ਹਾਂਜੀ ਸੁਖਣ ਵਾਲੀਆ, ਹਰਿੰਦਰ ਸੰਧੂ ਜੀ, ਮੇਜਰ ਮਹਿਰਮ ਜੀ, ਉੱਥੋਂ ਦੇ ਗਾਇਕ ਉਦੋਂ ਸੁਰਜੀਤ ਗਿੱਲ ਜੀ, ਉੱਥੋਂ ਦੇ ਗਾਇਕਾਂ ਨੇ ਹੋਰ ਵੀ ਕਾਫੀ ਗਾਇਕ ਸ਼ਾਇਦ ਮੇਰੇ ਕੋਈ ਚੇਤੇ 'ਚ ਨਾ ਹੁਣ, ਕਾਫੀ ਕਲਾਕਾਰ ਉੱਥੋਂ ਦੇ ਫਰੀਦਕੋਟ ਦੇ ਗਾਇਕਾਂ ਨੇ ਗਾਏ। ਫਿਰ ਬਠਿੰਡੇ ਤਾਂ ਤਕਰੀਬਨ ਸਾਰੇ ਗਾਇਕਾਂ ਨੇ ਦਿਲਵਾਗ ਜੀ, ਮੇਜਰ ਰਾਜਸਥਾਨੀ ਜੀ, ਉਹ ਸਮੇਂ ਦੇ ਹਰਦੇਵ ਉਹਨਾਂ ਦੇ ਗੀਤਾਂ ਦੇ ਮੇਜਰ ਜੀ ਦੇ ਗੀਤ ਵੀ ਕਾਫੀ ਗਿਣਤੀ ਰਿਕਾਰਡ ਤੋਂ। ਹਾਂਜੀ ਕਾਫੀ ਹੋਏ, ਹਾਲੇ ਹੋਰ ਲਿਸਟ ਕਾਫੀ ਲੰਬੀ ਹੁੰਦੀ ਜੇ ਉਹ ਇਸ ਦੁਨੀਆਂ 'ਚੋਂ ਬੇਟਾਈਮੇ ਨਾ ਜਾਂਦੇ। ਬਿਲਕੁਲ, ਕਿਉਂ ਸਾਡਾ ਪਰਿਵਾਰਕ ਸੰਬੰਧ ਬੜੇ ਅੱਛੇ ਸੀ, ਸਾਡਾ ਤਾਲਮੇਲ ਬੜਾ ਅੱਛਾ ਬਣਿਆ ਸੀ ਮੇਰੇ ਲੇਖਣੀ ਦਾ ਅਤੇ ਉਹਨਾਂ ਦੇ ਗਾਉਣ ਦਾ ਗਾਉਣ ਦਾ, ਪਰ ਬਦਕਿਸਮਤੀ ਕਿ ਉਸ ਸਮੇਂ ਤੋਂ ਪਹਿਲਾਂ ਚਲੇ ਗਏ, ਸਾਡਾ ਅਗਲਾ ਅਧੂਰਾ ਰਹਿ ਗਿਆ। ਉਸ ਰਹਿ ਗਿਆ ਕੁਝ ਧਾਰਮਿਕ ਗੀਤ ਵੀ ਲਿਖੇ ਜੀ। ਹਾਂਜੀ ਦਿਲਬਾਗ ਜੀ, ਧਾਰਮਿਕ ਗੀਤ ਮੇਰੇ ਵੱਖਰੇ ਵੱਖਰੇ ਗਾਇਕਾਂ ਨਾਲ ਕਾਫੀ ਆਏ ਨਾ। ਅੱਛਾ ਜੀ, ਪਰ ਉਹਨਾਂ ਦਾ ਆਮ ਜ਼ਿਆਦਾਤਰ ਜ਼ਿਕਰ ਆਮ ਜਿਵੇਂ ਜਨਤਾ ਧਾਰਮਿਕ ਗੀਤਾਂ ਨੂੰ ਬਹੁਤ ਘੱਟ ਜ਼ਿਕਰ ਕਰਦੀ ਹੈ। ਜੀ ਜੀ ਬਿਲਕੁਲ, ਪਰ ਮੈਨੂੰ ਮਾਣ ਹਾਸਲ ਹੈ ਹਰਦੇਵ ਮਾਹੀ ਨੰਗਲ ਜੀ ਨੇ ਵੀ ਗੀਤ ਗਾਏ, ਠੀਕ ਹੈ, ਅੰਮ੍ਰਿਤਾ ਵਿਰਕ ਨੇ ਗਾਏ, ਠੀਕ ਹੈ ਜੀ, ਹਰਿੰਦਰ ਸੰਧੂ ਜੀ ਨੇ ਮੇਰੇ ਗੀਤ ਰਿਕਾਰਡ ਕਰੇ, ਠੀਕ ਹੈ, ਬਹੁਤ ਵਧੀਆ ਇੱਕ ਗੀਤ ਸੀ ਪ੍ਰਵੀਨ ਭਾਟਾ ਜੀ ਨੇ, ਅੱਛਾ, ਨਾਂ ਵੇ ਜਾਲ ਮੋਨਾ, ਜੋ ਉਸ ਸਮੇਂ ਦੀ ਕੈਸਟ ਦਿਲਖੁਸ਼ ਸਿੰਧ ਨੇ ਕੀਤੀ ਸੀ, ਠੀਕ ਹੈ, ਉਹ ਵੀ ਮੇਰਾ ਕਾਫੀ ਹਿੱਟ ਗੀਤ ਰਿਹਾ, ਕਾਫੀ ਗੀਤ ਧਾਰਮਿਕ ਵੀ ਆਏ ਜੀ। ਠੀਕ ਹੈ ਜੀ, ਇਹ ਸਾਰੇ ਗੀਤਾਂ ਦਾ ਕੋਈ ਨਾ ਕੋਈ ਮਿਹਨਤਾਨਾ ਥੋੜ੍ਹਾ ਬਹੁਤਾ ਮਿਲਦਾ ਰਿਹਾ ਜੀ। ਹਾਂਜੀ, ਇਹ ਪਹਿਲਾਂ ਵੀ ਪਹਿਲੀਆਂ ਇੰਟਰਵਿਊਆਂ 'ਚ ਵੀ ਕਾਫੀ ਭਰਾਵਾਂ ਨੇ ਪੁੱਛਿਆ ਜੀ, ਮੈਂ ਇਹ ਤਾਂ ਨਹੀਂ ਕਹਿ ਸਕਦਾ ਦਿਲਵਾਗ ਜੀ ਕਿ ਘਰ ਮੇਰਾ ਗੀਤਾਂ ਸਿਰ 'ਤੇ ਚੱਲਿਆ ਜੀ, ਉਹ ਤਾਂ ਬਹੁਤ ਔਖਾ ਤਾਂ ਨਹੀਂ ਇਹਨਾਂ ਗੀਤਾਂ ਦੇ ਮਿਹਨਤਾਨੇ ਨਾਲ ਨਹੀਂ ਚੱਲਿਆ, ਪਰ ਮੇਰਾ ਮਾਣ ਸਨਮਾਨ ਸਾਰੇ ਗਾਇਕ ਅਤੇ ਖਾਸ ਕਰਕੇ ਗਾਇ ਜੋ ਇਹ ਕੈਸ਼ ਕੰਪਨੀਆਂ ਸੀ, ਕੈਸ਼ ਕੰਪਨੀਆਂ ਮੇਰਾ ਮਾਣ ਸਨਮਾਨ ਕਰਦੀਆਂ ਨੇ। ਠੀਕ ਹੈ ਜੀ, ਹੁਣ ਕਦੀ ਕੋਈ ਨਵਾਂ ਗਾਇਕ ਸੋਲੋ ਜਾਂ ਡਿਊਟ ਕੋਈ ਲੈਣ ਵਾਸਤੇ ਗੀਤ ਆਉਂਦਾ, ਕੋਈ ਦਗਾਣਾ ਜਾਂ ਕੋਈ ਇਕੱਲਾ ਗਾਉਣ ਵਾਲਾ ਮੁੰਡਾ? ਹਾਂਜੀ, ਵੈਸੇ ਦਿਲਬਾਗ ਜੀ ਜ਼ਿਆਦਾਤਰ ਡਿਊਟਾਂ 'ਚ ਤਾਂ ਮੈਂ ਕੁਲਵਿੰਦਰ ਕਮਲ ਅਤੇ ਸਪਨਾ ਕਮਲ ਨਾਲ ਜ਼ਿਆਦਾ ਜੁੜਿਆ, ਹੁਣ ਵੀ ਇਹਨਾਂ ਦਿਨਾਂ 'ਚ ਵੀ ਕੁਛ ਗੀਤ ਆਏ ਹੋਏ ਨੇ। ਅੱਛਾ ਜੀ, ਕੁਛ ਨਵੇਂ ਆਰਟਿਸਟ ਗਾ ਰਹੇ ਹੈ ਜੀ, ਜ਼ਿਆਦਾਤਰ ਤਾਂ ਫੋਨ 'ਤੇ ਰਾਬਤਾ ਹੋ ਰਹੇ ਨੇ ਜੀ ਜੀ, ਹੁਣ ਫੋਨਾਂ ਦਾ ਗੱਲ ਹੈ, ਫੋਨ 'ਤੇ ਗੱਲਬਾਤ 'ਚ ਕਰ ਦੇਣੀ, ਅੱਗੇ ਲਿਖ ਕੇ ਵੀ ਹੁਣ ਫੋਨ ਰਾਹੀਂ ਵਟਸਐਪ ਕਰ ਦੇਣਾ ਜੀ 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 ਜੀ, ਅਤੇ ਕੁਛ ਜੋ ਮੇਰੇ ਨਾਲ ਪਹਿਲਾਂ ਪਰਿਵਾਰਕ ਸੰਬੰਧ ਰੱਖਦੇ ਹੈ ਉਹ ਗਾਇਕ ਆਉਂਦੇ ਵੀ ਹੈ, ਮਿਲਦੇ ਵੀ ਹੈ, ਉਹਨਾਂ ਨਾਲ ਅੱਗੇ ਵੀ ਕੰਮ ਹੁੰਦੇ ਰਹਿੰਦੇ ਜੀ। ਇੱਕ ਛੋਟਾ ਜਿਹਾ ਵਕਫਾ ਲੈਣੇ ਦਰਸ਼ਕੋ, ਫਿਰ ਹਾਜ਼ਰ ਹੁੰਦੇ ਹਾਂ, ਮੇਰੇ ਨਾਲ ਨੇ ਪ੍ਰੀਤ ਕਾਲਚਰਾਣੀ ਜੀ। ਵਕਫੇ ਤੋਂ ਬਾਅਦ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਗੱਲਾਂ ਬਾਤਾਂ ਦੇ ਵਿੱਚ। ਦਰਸ਼ਕੋ, ਮੇਰੇ ਨਾਲ ਨੇ ਸਰਮੌਰ ਗੀਤਕਾਰ ਪ੍ਰੀਤ ਕਾਲਚਰਾਣੀ ਜੀ। ਬਾਈ ਜੀ, ਹਰ ਖੇਤਰ ਦੇ ਵਿੱਚ ਬਦਲਾਅ ਆਉਣਾ ਇੱਕ ਪਰਮਾਤਮਾ ਦਾ ਨਿਯਮ ਹੁੰਦਾ, ਕੁਦਰਤ ਦਾ ਨਿਯਮ ਹੁੰਦਾ, ਹੈ ਨਾ। ਗਾਇਕੀ 'ਚ ਵੀ ਬੜੇ ਅੱਜ ਤੱਕ ਆਪਾਂ ਵੇਖੇ, ਤੁਸੀਂ ਵੀ ਵੇਖੇ, ਅਸੀਂ ਵੀ ਵੇਖਦੇ ਆ ਰਹੇ ਹਾਂ, ਤਰ੍ਹਾਂ ਤਰ੍ਹਾਂ ਦੇ ਗੀਤ ਆ ਗਏ, ਤਰ੍ਹਾਂ ਤਰ੍ਹਾਂ ਦਾ ਸੰਗੀਤ ਆ ਗਿਆ, ਤਰ੍ਹਾਂ ਤਰ੍ਹਾਂ ਦੇ ਗੀਤਕਾਰ ਗਾਇਕ ਸੰਗੀਤਕਾਰ ਪੈਦਾ ਹੁੰਦੇ ਰਹੇ, ਚੱਲਦੇ ਰਹੇ, ਉਹ ਚਲੇ ਜਾਂਦੇ ਰਹੇ, ਫਿਰ ਨਵੇਂ ਆ ਜਾਂਦੇ ਰਹੇ। ਅੱਜ ਕੱਲ੍ਹ ਦੇ ਜਿਹੜੇ ਗੀਤ ਚੱਲਦੇ ਆ, ਅਤੇ ਤੁਹਾਡੇ ਸਮਿਆਂ ਦਾ ਜਦੋਂ ਤੋਂ ਤੁਸੀਂ ਸ਼ੁਰੂਆਤ ਕੀਤੀ, ਯਾਨੀ 27-28 ਸਾਲ ਪਹਿਲਾਂ ਜਾਂ ਉਸ ਤੋਂ ਪਹਿਲਾਂ ਤੁਸੀਂ ਲਿਖਦੇ ਸੀ, ਰਿਕਾਰਡ ਹੁੰਦਿਆਂ ਨੂੰ ਤੁਹਾਡੇ ਇੰਨੇ ਸਾਲ ਹੋ ਗਏ, ਉਦੋਂ ਤੋਂ ਲੈ ਕੇ ਅਤੇ ਅੱਜ ਤੱਕ ਜਿਹੜੇ ਗੀਤ ਆ ਰਹੇ, ਇਹਨਾਂ 'ਚ ਬਦਲਾਅ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਹਿਸਾਬ ਨਾਲ ਗੀਤ ਦੀ ਅਸਲੀ ਪਰਿਭਾਸ਼ਾ ਕੀ ਹੁੰਦੀ ਹੈ, ਕਿੱਦਾਂ ਦਾ ਹੋਣਾ ਚਾਹੀਦਾ ਗੀਤ? ਵਧੀਆ ਗੱਲ ਹੈ,
ਤੁਹਾਡੀ ਇਹ ਸਵਾਲ ਜੀ ਜੀ ਗੀਤ ਦੀ ਪਰਿਭਾਸ਼ਾ ਦੇਖੋ ਦਿਲਬਾਗ ਜੀ ਮੇਰੀ ਨਜ਼ਰ ਚ ਆਜੋ ਜੀ ਗੀਤ ਤਾਂ ਸਾਡੇ ਜਨਮ ਤੋਂ ਲਾ ਕੇ ਸਾਡੇ ਮਨ ਤੱਕ ਗੀਤ ਨਾਲ ਹੀ ਤੁਰਦੇ ਨੇ ਜੀ ਬਿਲਕੁਲ ਕਿਉਂ ਜਦੋਂ ਜਨਮ ਵੇਲੇ ਸਾਨੂੰ ਲੋਰੀਆਂ ਸੁਣਾਈਆਂ ਜਾਂਦੀਆਂ ਹਾਂ ਜੀ ਉਹ ਵੀ ਗੀਤ ਹੁੰਦਾ ਹਾਂ ਇੱਕ ਲੈਚ ਹੁੰਦਾ ਜੋ ਜਦੋਂ ਅਸੀਂ ਜਵਾਨੀ ਪਹਿਰੇ ਹੁੰਦੇ ਹਾਂ ਜੀ ਤਾਂ ਅਸੀਂ ਕੋਈ ਰੋਮਾਂਟਿਕਤਾ ਪੇਸ਼ ਕਰਦੇ ਹਾਂ ਉਹ ਵੀ ਸਾਡੇ ਗਾਉਣ ਦਾ ਗੀਤ ਹੀ ਹੁੰਦੇ ਨੇ ਜੀ ਫਿਰ ਕੋਈ ਕਰੁਣਾਮਈ ਕੋਈ ਦਰਦ ਵਿਛੋੜੇ ਦੀਆਂ ਗੱਲਾਂ ਹੋ ਜਾਂਦੀਆਂ ਜੀ ਉਹ ਵੀ ਗੀਤ ਹੋ ਜਾਂਦੇ ਆ ਬਿਲਕੁਲ ਫਿਰ ਵਿਆਹਾਂ 'ਚ ਜੋ ਸਿੱਠਣੀਆਂ ਦਿੱਤੀਆਂ ਜਾਂਦੀਆਂ ਹੈ ਜੀ ਜਾਂ ਜਿਸ ਤਰ੍ਹਾਂ ਵੀ ਕੋਈ ਮਿਹਨਤਾਂ ਗੀਤਾਂ ਦੇ ਰੂਪ 'ਚ ਦਿੱਤੇ ਜਾਂਦੇ ਆ ਉਹ ਵੀ ਗੀਤ ਹੁੰਦੇ ਆ ਲਾਸਟ 'ਚ ਆ ਕੇ ਜੇ ਵੇਖਦੇ ਹਾਂ ਮਰਨ ਸਮੇਂ ਵੀ ਜੋ ਬੈਂਡ ਪਾਏ ਜਾਂਦੇ ਆ ਉਹ ਵੀ ਇੱਕ ਸੰਗੀਤ 'ਚ ਵੱਜੀ ਹੋਈ ਗੱਲ ਗੀਤ ਅਤੇ ਸ਼ਬਦਾਂ ਦਾ ਤਾਲਮੇਲ ਹੀ ਗੀਤ ਹੈ ਸਮਝਿਆ ਜਾਂਦਾ ਠੀਕ ਹੈ ਜੀ ਚੰਗੇ ਸ਼ਬਦਾਂ ਨੂੰ ਜੀ ਸਮੇਂ ਦੇ ਹਿਸਾਬ ਨਾਲ ਗੀਤਾਂ ਨੂੰ ਗੀਤਾਂ ਦੇ ਰੂਪ 'ਚ ਦੇ ਕੇ ਸੰਗੀਤ 'ਚ ਜਾਂ ਲੈਬੱਧ ਗਾਇਆ ਜਾਵੇ ਮੇਰੀ ਨਿਗਾਹ 'ਚ ਜੋ ਉਹੀ ਗੀਤ ਹੈ ਵਾਹ ਜੀ ਵਾਹ ਠੀਕ ਹੈ ਜੀ ਤੁਸੀਂ ਸਰਦਾਰ ਬਾਬੂ ਸਿੰਘ ਮਾਨ ਹੋਰਾਂ ਨੂੰ ਆਪਣਾ ਆਦਰਸ਼ ਮੰਨਦੇ ਹੋ ਤੁਸੀਂ ਦੱਸਿਆ ਵੀ ਰਸਮੀ ਤੌਰ 'ਤੇ ਤਾਂ ਕੋਈ ਉਹ ਨਹੀਂ ਰਸਮ ਕਰਕੇ ਨਹੀਂ ਮੈਂ ਵੈਸੇ ਮੇਰੇ ਉਸਤਾਦ ਨੇ ਉਹ ਹੈ ਨਾ ਤੁਸੀਂ ਉਹਨਾਂ ਨੂੰ ਤੁਹਾਡਾ ਰਾਬਤਾ ਵੀ ਰਿਹਾ ਬਹੁਤ ਵਾਰੀ ਮਿਲੇ ਵੀ ਹੁਣ ਵੀ ਮੈਂ ਗਾਹੇ ਵਗਾਹੇ ਫੋਨ ਕਰਦਾ ਨਾ ਜੀ ਹੁਣ ਅੱਛਾ ਗੱਲ ਹੁੰਦੀ ਨਹੀਂ ਤੀ ਮੈਂ ਵੀ ਪੁੱਛਣ ਲੱਗਾ ਵੀ ਫੋਨ ਕਿਵੇਂ ਅੱਜ ਕੱਲ੍ਹ ਫੋਨ 'ਤੇ ਗੱਲਬਾਤ ਹੁੰਦੀ ਹੈ ਵੈਸੇ ਉਹਨਾਂ ਦੇ ਜਿਵੇਂ ਜੀ ਬਹੁਤ ਜ਼ਿਆਦਾ ਨਾ ਬਿਲਕੁਲ ਕੁਛ ਆਪਾਂ ਤੋਂ ਬੈਠੇ ਵੀ ਦੂਰ ਨੇ ਜੀ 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 ਦਿਲਾਂ ਦੇ ਬਹੁਤ ਨੇੜੇ ਆ ਜੀ ਪਰ ਉਹ ਸਰੀਰਕ ਤੌਰ 'ਤੇ ਆਪਾਂ ਤੋਂ ਕਾਫ਼ੀ ਪਹਿਲਾਂ ਤਾਂ ਬੰਬਈ ਰਹਿੰਦੇ ਸੀ ਬਿਲਕੁਲ ਹੁਣ ਵੀ ਚੰਡੀਗੜ੍ਹ ਹੈ ਠੀਕ ਹੈ ਮੈਂ ਪਿੰਡ 'ਚ ਖੇਤੀਬਾੜੀ ਨਾਲ ਜੁੜਿਆ ਹੋਣ ਕਾਰਨ ਮੈਂ ਜ਼ਿਆਦਾ ਘੁੰਮਦਾ ਫਿਰਦਾ ਨਹੀਂ ਜੀ ਜੀ ਪਰ ਫੋਨ 'ਤੇ ਉਹਨਾਂ ਨਾਲ ਹੁਣ ਵੀ ਰਾਬਤਾ ਹੁੰਦਾ ਬਹੁਤ ਅੱਛਾ ਆਸ਼ੀਰਵਾਦ ਦਿੰਦੇ ਹੈ ਗੱਲਬਾਤ ਕਰਦੇ ਹੈ ਸਾਰਿਆਂ ਤੋਂ ਵੱਡਾ ਮਾਣ ਹਾਸਲ ਹੈ ਕਿ ਗੀਤਕਾਰੀ 'ਚ ਉਹ ਮੇਰਾ ਨਾਂ ਜਾਣਦੇ ਆ ਬਸ ਮੇਰੇ ਲਈ ਇੰਨਾ ਹੀ ਕਰਦੀ ਬਹੁਤ ਵੱਡੀ ਗੱਲ ਆ ਖੇਤੀਬਾੜੀ ਦਾ ਜ਼ਿਕਰ ਤੁਸੀਂ ਫਿਰ ਕੀਤਾ ਅਸੀਂ ਇੱਕ ਪਹਿਲਾਂ ਵੀ ਮੁਲਾਕਾਤ ਕੀਤੀ ਸੀ ਉਹ ਵੀ ਤੁਹਾਡੇ ਵਾਂਗੂ ਬਾਣੀਆਂ ਪਰਿਵਾਰ ਨਾਲ ਸੰਬੰਧ ਰੱਖਦੇ ਆ ਸੁਰੇਸ਼ ਬਾਂਸਲ ਜੀ ਬਾਪਲੇ ਵਾਲੇ ਅਤੇ ਤੁਸੀਂ ਵੀ ਬਾਣੀਆਂ ਪਰਿਵਾਰ ਦੇ ਵਿੱਚੋਂ ਇਹ ਖੇਤੀਬਾੜੀ ਔਰ ਇੰਨਾ ਆਲੇ ਦੁਆਲੇ ਨੂੰ ਪੇਂਡੂ ਹਲਕਿਆਂ ਦੇ ਵਿੱਚ ਤੁਸੀਂ ਪੇਂਡੂ ਗੱਲਾਂ ਕਰਨੀਆਂ ਆਪਣੇ ਗੀਤਾਂ ਦੇ ਵਿੱਚ ਜਾਣਨਾ ਇਹ ਕਿਵੇਂ ਤੁਹਾਡਾ ਤਜਰਬਾ ਵਾ ਤਜਰਬਾ ਵਧੀਆ ਗੱਲ ਹੈ ਦਿਲਬਾਗ ਜੀ ਵੀ ਤੁਸੀਂ ਸੁਰੇਸ਼ ਬਾਂਸਲ ਜੀ ਦਾ ਜ਼ਿਕਰ ਕੀਤਾ ਜੀ ਉਹਨਾਂ ਨੇ ਤਾਂ ਪੇਂਡੂ ਗੱਲ ਨੂੰ ਬਹੁਤ ਹੀ ਕਮਾਲ ਦਾ ਲਿਖਿਆ ਬਿਲਕੁਲ ਹਾਲਾਂਕਿ ਉਹ ਤਾਂ ਦੁਕਾਨਦਾਰ ਹੈ ਜੀ ਮੈਂ ਤਾਂ ਆਪਣੇ ਪਿੰਡੇ 'ਤੇ ਖੇਤੀਬਾੜੀ 'ਚ ਮੈਂ ਪਿੰਡ 'ਚ ਵਿਚਰਦਾ ਪਿੰਡ 'ਚ ਰਹਿੰਦਾ ਪਸ਼ੂ ਢਾਂਡੇ ਰੱਖਦੇ ਹਾਂ ਸਾਰਾ ਮੈਂ ਤਾਂ ਆਪਣੇ ਸਰੀਰ 'ਤੇ ਵੀ ਮਾਣਿਆ ਪ੍ਰੈਕਟੀਕਲੀ ਤੁਸੀਂ ਕੀਤਾ ਪਰ ਬਾਂਸਲ ਜੀ ਨੇ ਜੀ ਦੁਕਾਨ 'ਤੇ ਬੈਠ ਕੇ ਵੀ ਪੇਂਡੂ ਸੱਭਿਆਚਾਰ ਨੂੰ ਜਿਉਂਦਾ ਰੱਖਿਆ ਬੜਾ ਵਧੀਆ ਲਿਖਿਆ ਦੂਜੀ ਗੱਲ ਇਹ ਹੈ ਵੀ ਗੀਤ ਤਾਂ ਦਿਲਬਾਗ ਜੀ ਸਾਨੂੰ ਪੈਰ ਪੈਰ 'ਤੇ ਮਿਲ ਜਾਂਦੇ ਆ ਪਿੰਡਾਂ ਦੀਆਂ ਕਹਾਣੀਆਂ ਪਿੰਡਾਂ ਦੀਆਂ ਗੱਲਾਂ ਬਾਤਾਂ ਜੀ ਉਹ ਸਾਨੂੰ ਪੈਰ ਪੈਰ 'ਤੇ ਗੀਤ ਲਿਖਿਆ ਜਾ ਸਕਦਾ ਕਿਆ ਬਾਤ ਹੈ ਠੀਕ ਹੈ ਜੀ ਅੱਛਾ ਜੀ ਸਦੀਕ ਸਾਹਿਬ ਨਾਲ ਰਾਬਤਾ ਹੁੰਦਾ ਰਹਿੰਦਾ ਹੁਣ ਕੋਈ ਨਵੇਂ ਗੀਤ ਕਰਨ ਬਾਰੇ ਕਦੀ ਜ਼ਿਕਰ ਹੋਇਆ ਵੈਸੇ ਤਾਂ ਅੱਜ ਕੱਲ੍ਹ ਬਹੁਤ ਬਿਜ਼ੀ ਨੇ ਉਹ ਅਤੇ ਕਦੀ ਫੋਨ 'ਤੇ ਗੱਲ ਹੋਈ ਹੋਵੇ ਜਾਂ ਹਾਂਜੀ ਹਾਂ ਦਿਲਬਾਗ ਜੀ ਫੋਨ 'ਤੇ ਉਹਨਾਂ ਨਾਲ ਵੈਸੇ ਵੀ ਗੱਲਬਾਤ ਹੁੰਦੀ ਹੁੰਦੀ ਹੈ ਜੀ ਊਂ ਵੀ ਸਾਡੇ ਏਰੀਏ 'ਚ ਜੈਤੋਂ ਆਉਣ ਕਰਕੇ ਜੀ ਜਦੋਂ ਵੀ ਕਿਤੇ ਜ਼ਰੂਰਤ ਹੁੰਦੀ ਹੈ ਲੰਘਦੇ ਵੜਦੇ ਤਾਂ ਮੈਂ ਉਹਨਾਂ ਨਾਲ ਮਿਲ ਜਾਂਦਾ ਵਾਹ ਜੀ ਵਾਹ ਜਾਂ ਉਹਨਾਂ ਦਾ ਜਦੋਂ ਵੀ ਕਿਤੇ ਅਖਾੜਾ ਪ੍ਰੋਗਰਾਮ ਹੁੰਦਾ ਹੈ ਤਾਂ ਮੈਂ ਜ਼ਰੂਰ ਉਹਨਾਂ ਦੇ ਸਟੇਜ 'ਤੇ ਸ਼ਿਰਕਤ ਕਰਕੇ ਉਹਨਾਂ ਨੂੰ ਮਿਲਦਾ ਰਹਿੰਦਾ ਕਿਆ ਬਾਤ ਹੈ ਜੀ ਜਾਂ ਜਦੋਂ ਵੀ ਕੋਈ ਉਹਨਾਂ ਸਹਿਤ ਇਧਰਲੀ ਪਾਰਟੀ ਦੇ ਬੇਸ 'ਤੇ ਗੱਲ ਕੋਈ ਹੁੰਦੀ ਹੈ ਕਾਂਗਰਸ ਪਾਰਟੀ ਦੇ ਕੋਈ ਪ੍ਰੋਗਰਾਮ ਉਹਨਾਂ ਦਾ ਕੋਈ ਪ੍ਰੋਗਰਾਮ ਇੱਧਰਲਾ ਹੁੰਦਾ ਜਾਂ ਕੋਈ ਉਹਨਾਂ ਨੇ ਸਾਡੇ ਏਰੀਏ ਦੀ ਕੋਈ ਗੱਲਬਾਤ ਪੁੱਛਣ ਤਾਂ ਵੀ ਉਹ ਮੈਨੂੰ ਫੋਨ ਕਰ ਲੈਂਦੇ ਉਸ ਵਿਸ਼ੇ 'ਤੇ ਵੀ ਅਸੀਂ ਗੱਲਬਾਤ ਕਰ ਲੈਂਦੇ ਠੀਕ ਹੈ ਜੀ ਸਦੀਕ ਸਾਹਿਬ ਨੇ ਕੁੱਲ ਕਿੰਨੇ ਗੀਤ ਰਿਕਾਰਡ ਕੀਤੇ ਤੁਹਾਡੇ ਹੁਣ ਤੱਕ ਮੇਰੇ ਜੀ 20 ਗੀਤ ਰਿਕਾਰਡ ਹੋਏ ਉਹਨਾਂ ਦੇ ਵੱਖਰੇ ਵੱਖਰੇ ਕੈਸਟਾਂ 'ਚ ਲੰਮੀ ਸੂਚੀ ਆ ਠੀਕ ਆ ਜਿਨ੍ਹਾਂ 'ਚੋਂ ਮੈਨੂੰ ਮਾਣ ਹਾਸਲ ਹੈ ਕਿ ਕੁੱਟ ਤੋਂ ਛੜੇ ਨੂੰ ਵੀ ਟਾਈਟਲ ਮੇਰੀ ਗੀਤ ਦਾ ਸੀ ਬਿਲਕੁਲ ਭਾਬੀ ਦੀਆਂ ਭੈਣੇ ਹਾਂਜੀ ਇੱਕ ਵਾਚ ਕੈਸੇ ਉਹਦਾ ਟਾਈਟਲ ਵੀ ਮੇਰਾ ਸੀ ਜੀ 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 ਠੀਕ ਆ ਇਸ ਤਰ੍ਹਾਂ ਦੇ ਵੱਖਰੇ ਵੱਖਰੇ ਗੀਤ ਉਹਨਾਂ ਨਾਲ ਰਿਕਾਰਡ ਹੋਏ ਜੀ ਜੀ ਅੱਜ ਕੱਲ੍ਹ ਦੇ ਜਿਹੜੇ ਗਾਇਕ ਮੁੰਡੇ ਕੁਝ ਤਾਂ ਬਹੁਤ ਵਧੀਆ ਲਿਖ ਰਹੇ ਅਤੇ ਗਾ ਰਹੇ ਨੇ ਗੀਤਕਾਰ ਅਤੇ ਗਾਇਕ ਅਤੇ ਕੁਝ ਕੁ ਗੀਤ ਥੋੜ੍ਹੇ ਜਿਹੇ ਹੋਰ ਤਰ੍ਹਾਂ ਦੇ ਆ ਰਹੇ ਲੀਓਂ ਲੱਥੇ ਜੇ ਅਸਲਿਆਂ ਦੀਆਂ ਗੱਲਾਂ ਵਿੱਚ ਹੋ ਰਹੀਆਂ ਨਸ਼ਿਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਉਭਾਰਿਆ ਜਾ ਰਿਹਾ ਅਤੇ ਕੋਈ ਉਹਨਾਂ ਨੂੰ ਕੋਈ ਸੁਝਾਅ ਕੋਈ ਸੰਦੇਸ਼ ਮੈਸੇਜ ਦੇਣਾ ਚਾਹੁੰਦੇ ਹੋ ਨਵੇਂ ਮੁੰਡਿਆਂ ਨੂੰ ਦਿਲਬਾਗ ਜੀ ਵੈਸੇ ਤਾਂ ਕਿਉਂ ਹਰ ਇੱਕ ਮੁੰਡਾ ਗਾਇਕ ਗੀਤਕਾਰ ਆਪਣੀ ਜਗ੍ਹਾ ਬਹੁਤ ਸਿਆਣਾ ਜੀ ਆਪਾਂ ਸੁਝਾਅ ਉਹਨਾਂ ਨੂੰ ਕੀ ਦੇ ਸਕਦੇ ਹਾਂ ਪਰ ਜੋ ਮੇਰੀ ਆਪਣੇ ਮਨ ਦੀ ਪੂਰਤੀ ਹੈ ਜਾਂ ਜੇ ਮੈਥੋਂ ਕੋਈ ਰਾਇ ਲਵੇਗਾ ਤਾਂ ਮੈਂ ਤਾਂ ਇੱਕ ਕਹਿੰਦਾ ਵੀ ਪਹਿਲਾਂ ਤਾਂ ਗੀਤ ਉਹ ਲਿਖੋ ਵੀ ਜੋ ਸਾਡੇ ਆਮ ਪਰਿਵਾਰਾਂ 'ਚ ਗੱਲਾਂ ਬਾਤਾਂ ਹੈ ਸਾਡੇ ਪੇਂਡੂ ਜਾਂ ਸ਼ਹਿਰੀ ਏਰੀਏ 'ਚ ਗੱਲਬਾਤ ਹੈ
जे हवा च डांगा वैसे मारनिया ऐदा कर दूंगा मैं ऐदा कर दूंगा मैनू तो जी पसंद नहीं गा बाकी समय दे लोकां दी सोच बदल जांदी है लोकां दे सुनन दे गाउन दे तरीके बदल जांदे बिल्कुल आपां किसे नूं ज्यादा रह भी नहीं सकदे जी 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 बिल्कुल चलो ठीक है जी इन्ना संदेश दा समझदार बंदे तुहाडा उन्होंने समझ लेना भाई प्रीत जी तुहाडे शागिर्द कोई है ने हाँ जी मैं तो देखो जी मान साहब नूं सिर्फ उस्ताद मन के ही चलिया जी पर अगे जो मैनू रस्मी मेरे गीतकार शिगिर्द हुए न जी जिन्हां दा मैनू भी माण हासिल होया जी सारा तो वधिया है सिखो जंड वाल गया जिहदा पूरा नाम हरपाल सिंह सिखो है जी बिल्कुल जो बहुत अच्छा गीतकार है जी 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 उहने मैनू उस्ताद होण दा माण बख्शिया वाह जी वाह उस तों बाद साडा कुलवीर कोट भाई है अच्छा जी एक दविंदर पवार है जो अजकल फिल्मां वल चलिया गया ठीक है जी उहने बकायदगी नाल मैनू पग दे के मैनू उस्ताद होण दा सन्मान बख्शे वाह जी वाह बहुत वड्डी गल है तिन क इस तरह दे बाकी चमकौर थांदे वाला जी है उह वी मेरा बहुत अच्छा मान सन्मान करदे है जी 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 जदों वी उहनां नूं कोई किस तरह दी कोई जरूरत हुंदी है गीतां च जां उह मेरी राय जरूर लैंदे ने जी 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 ਤੇ ਬਾਈ ਜੀ ਕੋਈ ਲਿਟਰੇਚਰ ਕੋਈ ਕਿਤਾਬ ਵਗੈਰਾ ਪੜ੍ਹਦੇ ਜੋ ਕੋਈ ਕਿਸੇ ਖਾਸ ਸ਼ਾਇਰ ਨੂੰ ਜਾਂ ਕਵੀ ਨੂੰ ਕੋਈ ਇਦਾਂ ਦਾ ਹੈ ਰੁਚੀ ਤੁਹਾਡੀ ਹਾਂਜੀ ਮੈਂ ਸ਼ੁਰੂ ਤੋਂ ਹੀ ਦਿਲਬਾਗ ਜੀ ਮੈਨੂੰ ਛੋਟੇ ਹੁੰਦੇ ਤੇ ਨਾਵਲ ਕਿਤਾਬਾਂ ਕਹਾਣੀਆਂ ਪੜ੍ਹਦਾ ਬਹੁਤ ਜੀ ਰਿਹਾ ਹੁਣ ਵੀ ਮੇਰੇ ਰੈਕ 'ਚ ਕਾਫੀ ਕਿਤਾਬਾਂ ਪਈਆਂ ਜਿਹਨਾਂ ਨੂੰ ਮੈਂ ਸਮੇਂ ਜਦੋਂ ਮੈਨੂੰ ਸਮਾਂ ਲੱਗਦਾ ਮੈਂ ਪੜ੍ਹਦਾ ਵਾਹ ਜੀ ਵਾਹ ਪਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਮੈਂ ਆਪਣੇ ਬਹੁਤ ਉੱਘੇ ਨਾਵਲਿਸਟ ਜਸਵੰਤ ਕੰਵਰ ਜੀ ਨੂੰ ਬਹੁਤ ਜ਼ਿਆਦਾ ਪੜ੍ਹਿਆ ਵਾਹ ਜੀ ਵਾਹ ਉਹਨਾਂ ਦੇ ਗੀਤ ਜੋ ਵੀ ਨਾਵਲ ਸੀ ਉਹਨਾਂ ਦੀਆਂ ਕਹਾਣੀਆਂ ਨੇ ਮੇਰੇ ਗੀਤਾਂ ਦੇ ਰੂਪ ਧਾਰੇ ਜੀ ਮੇਰੇ ਗੀਤਾਂ 'ਚ ਬਹੁਤ ਜ਼ਿਆਦਾ ਉਹਨਾਂ ਦੀਆਂ ਨਾਵਲਾਂ ਦੀ ਸਾਰੀ ਦੇਣ ਹੈ ਵਾਹ ਜੀ ਵਾਹ ਠੀਕ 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 ਹੈ ਹੁਣ ਵੀ ਮੈਂ ਸਾਹਿਤ ਬਹੁਤ ਪੜ੍ਹਦਾ ਜੀ ਠੀਕ ਹੈ ਜੀ ਸੋ ਦਰਸ਼ਕੋ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਪ੍ਰੀਤ ਕਾਲ ਝਰਾਣੀ ਜੀ ਅੱਜ ਤੁਹਾਡੇ ਸਨਮੁੱਖ ਹੋਏ ਅਤੇ ਹੋਰ ਕਿਸੇ ਸ਼ਖਸ ਨੂੰ ਜਿੰਨੀ ਦੇਰ ਲੈ ਕੇ ਤੁਹਾਡੇ ਰੂਬਰੂ ਬਣੇ ਹਾਂ ਉਦੋਂ ਤੱਕ ਆਗਿਆ ਚਾਹੁੰਦੇ ਹਾਂ ਬਾਈ ਜੀ ਤੁਸੀਂ ਸਾਡੇ ਪ੍ਰੋਗਰਾਮ ਦਾ ਹਿੱਸਾ ਬਣੇ ਬਹੁਤ ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ ਦਿਲਵਾ ਜੀ ਤੁਹਾਡੀ ਤੁਹਾਡੀ ਸਾਰੀ ਟੀਮ ਦੀ ਅਤੇ ਖਾਸ ਕਰਕੇ ਸਾਡੇ ਜੋ ਮਿੱਤਰ ਚਮਕੌਰ ਥਾਂਦੇਵਾਲ ਜੀ ਜਿਨ੍ਹਾਂ ਨੇ ਤੁਹਾਡੇ ਨਾਲ ਸਾਡਾ ਰਾਬਤਾ ਬਣਾ ਕੇ ਤੁਹਾਨੂੰ ਸਾਡੇ ਨਾਲ ਜਾਣੂ ਕਰਵਾਇਆ ਮੈਨੂੰ ਤੁਹਾਡੇ ਨਾਲ ਜਾਣੂ ਕਰਵਾਇਆ ਜੀ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹੈ ਬਾਕੀ ਮੇਰੇ ਦਰਸ਼ਕਾਂ ਦਾ ਮੇਰੇ ਸਰੋਤਿਆਂ ਦਾ ਜਿਨ੍ਹਾਂ ਨੇ ਮੇਰੇ ਗੀਤਾਂ ਨੂੰ ਮਾਣ ਦੇ ਕੇ ਮੈਨੂੰ ਪ੍ਰੀਤ ਕਾਲ ਚਾਣੀ ਗੀਤਕਾਰ ਹੋਣ ਦਾ ਮਾਣ ਬਖਸ਼ਿਆ ਬਹੁਤ ਮਿਹਰਬਾਨੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ